ਤੇ ਸਾਹਮਣੇ ਬੰਦੇ ਨਿਕਲੇ ਖੜਨ ਚਾਦਰਾਂ ਪਾਤੀ ਬਦਲ ਇਹ ਮੈਂ ਤਿੱਕੇ ਤਿੱਕੇ ਤੇ ਬਲਾ ਉਥੋਂ ਯਕਦਮੀ ਮੈਂ ਮੇਰੇ ਪਰੂ ਵਦਾਂ ਵੀ ਥਿਆ ਮੇਰੇ ਪਰੂ ਆਇਆ ਤੱਕ ਬਲਾ ਉਹਨਾਂ ਯਕਦਮੀ ਮੈਂ ਗੱਡੀ ਪੱਟੀ ਤੇ ਨਿਕਟੇਗਾ ਮਾਊਸ ਤੋਂ ਜਿਹੜਾ ਨਾ ਕੰਟਰੋਲ ਕਰਾਉਂਦਾ ਬੈਠਾ ਇਹ ਗੱਡੀ ਸਕ ਮਸ਼ਕੂਕ ਗੱਡੀ ਲੱਗਦੀ ਵੀ ਆ ਬਲਾ ਗੱਡੀ ਦੇ ਵਿੱਚ ਬੈਠਣ ਸਾਰੇ ਇਥੇ ਯਕਦਮ ਪੱਟ ਲੈ ਲੈ ਨਹੀਂ ਆਂਦੀ ਇਹ ਜਦੋਂ ਮੈਂ ਭੱਜ ਕੇ ਗੇਟ ਤੇ ਆਵੇਂ ਯਕਦਮੀ ਜੂਹੀ ਹੀ ਮੈਂ ਕੁੰਡੇ ਤੇ ਹੱਥ ਰੱਖੇ ਇਹਨਾਂ ਗੱਡੀ ਪਿੱਛੇ ਹਟਾ ਕਰੀ ਤੇ ਇਹਨਾਂ अस्सलाम वालेकुम क्या हाल है डेगे तो बैठा डेगे मैं हां मोहम्मद शहजाद सदे पे YouTube चैनल वेला मुंडा इडो ए जगह देते पे सामने ए रगड़ाई थई पे लेकिन इडो ए बाकी सारा एरिया रांदा पे देखो जिथे रगड़ाई थई पे कितना खूबसूरत लगदा पे लेकिन बाकी साइड तो कितना बुरा बुरा और रफ रफ नजर आंदा पे कल दी अगर तुसा वीडियो देखे तो थको पता हो सी पे कल साए सामने जेड़े पे होए स्कटिंग इन के आया से ए पत्थर ए पे पत्थर दी कटाई थई होई है दीवारा देना बिल्कुल तल्ले तल्ले में लग वे से जिवें जिवें कलर ए पे इंदा फायदा ए होंदा के जेले घर को धोसन बारिश आसी तो स्कटिंग हो सी पे ना तल्लो दीवार खराब हमेशा तले जमीन दुते पानी रहा है ना पानी दुते जमीन दुते सेबा होंगे तो सेबे की वजह तो दीवार खराब थी होना स्टार्ट थी उनका पेंट खराब थी होना स्टार्ट थी वे स्कटिंग जी है पत्थर सारा तले लग गए दीवार अंदर कलर है ना खराब थी और दीवार भी खराब ना थी और दरवाजे के बाहर चेक करो कितना गंद मरिया खड़े मलोम में थी पे जिम्मे बहरों कोई ना गटर खोला खड़ा हो गटर नहीं है सारी रगड़ाई का पानी पै पै के ना डे पे सारा चिक्कड़ मचा पै पे भी आज मैं जल्द सुता उठा ना मेरे को बैड न्यूज मिली बैड न्यूज कड़ी मिली इस जगह से सब्जी लगी हुई तो याद हो सी शौक दी लई आमी लेकिन अबू जान होनी ने बिल्कुल पट के और बहरों सट दिता ने पता है क्यों कि शादी आंदी पिए शादी वास्ते वाला इस जगह अबू आदन बिल्कुल साफ सुथरी करूँ और नीट एंड क्लीन करूँ तो मैं आदम यार सब्जी ना पटवा एकदम तो ग्रीनरी दूजा सब्जी ताजी खा खड़ दिया से चस बन खड़ दी तो खैर तो सारे साइड कमेंट है कि अबू ने ये फैसला ठीक किया सब्जी पट के या गलत किया मेरे को लगता है कि यार अबू ने फैसला गलत किया मैं आदम बिरादरी वगैरह डायरी डे डे बह वाइया इतनी जगह तो है भाई सब्जी वाली जगह इवें हो गया पे सब्जी हो गया पाई चलो खैर अबू जान जो फैसला किया ठीक किया अबू का हुक्म से रखी थे तो अजन तो सारे चैनल को सब्सक्राइब करने की तो जल्दी जल्दी मारो सब्सक्राइब कि शादी तो पहले सारे बिरान एक मिलियन सब्सक्राइबर करवाने थोड़े को तू किधर वाला पे किधर बड़ी बड़ी खेल हैं बड़ी बड़ी खेल तू खेलने वाला पे काम का टाइम हो लादा काम करा मैं काम कर के आना अभी अपना मुका के व्लॉग बनावना यार व्यूअर व्लॉग मैं बनावा तो बंद बन जी अब जी सिलेंडर मुक गए हूं नोन बनावने कल भरा जनो अच्छा आज मम्मी को आधा गुजारा करन सिलेंडर कल भर वैसे क्योंकि हूं था को टाइम थोड़ा ना व्लॉग ही बनावने ते अपने बैग काम ही करन सारे इपु भेज दो रिजवान को ते चलो कहीं को भेज दो रिजवान को भेज दो रिजवान को भेज दो रिजवान वेले हां ठीक है रिजवान को भेज दो बस साडे पासे माशाल्लाह लूसन दी बिजाई स्टार्ट थी चुकी है नई फसल दी बिजाई स्टार्ट थी चुकी है सामने रेते पर ट्रैक्टर चलदा वदे ए सामने वाली फसल को ना पहले खत्म कर दीता गया ई वालों दे बाद हल मारे ने हल मारन दे बाद उन फट्टा मरे ते पे सफाई सुथरे करके पर इथे नई फसल बेच दीती वैसी इंशाल्लाह चांदरी आरा दे बाद ताको इथे हरियाली नजर आसी जिवें ए हरियाली नजर आंदी खड़ी ना सेम उसे तरीके नाल इथा भी हरियाली नजर आसी और हरियाली हमेशा घर दे अगो होवे ता खूबसूरत लगदा है घर तो सा कहे के सुवार या मंगल द्वार थोड़ी छत आवे सी छत आई नहीं बात सुवार या मंगल द्वार आज आई नहीं मतलब है के कल आवे सी वाल पक्की गाल है कल आना त छेड़ दा माल गिन के इंशाल्लाह ओ भी की जासो थोड़ी भी की जासो मतलब कल पक्की गाल है ना वाल कल असा के ना वणो ना वाल नहीं नहीं भाई जान ओके ओके यो भाई ओके अल्लाह तक इस तने मैं जरी भाई जाल देवे तक आमीन आमीन हाय जेन जी गाल बड़ी आमीन की थी मैं तो सेना बाबे को भाभी को दसेना मैं वे चिट्टा है ना सेरे वो तो कोई कुनो अल्लाह नबी दा ना गेन तू दूजी शादी ते करे ना लाल साडे शादी थी जो भाई पता मेरी तो पहली है मरोड़ थारी तो पहली तो दादा कमाई हंडाई खड़े वे पता लाग रहा जी तू शादी थी नहीं जो भाई चलो अल्लाह पूछे मेरा चांद थारे को लई करो करो मजे करो ओके ओके कल आ वने व्यूअर पहचाना वे कौन आई ओ उठा जड़ा थक दस आ सके घर दी दूजी साइड ते डेरा बणया दे पे उ डेरे दे उत्ते जेडी छत आवणी है ना यो छत वाला बंदा आवे पे एक ऑर्डर डेरी तासे इना ने आखे के असा सुवार या मंगल थारे कोला आवे सु तो आधे भी कल असा थारे कोल हर हाल आसू और थारी छत पा दे सु मैं के चलो ठीक हो गया ए भी गुड न्यूज है भाई क्योंकि शादी चो दीवारा रह गन 25 और 25 ते विच विच असा अपन कर दे जितने भी काम कार इन पे ओ सारे कंप्लीट करन क्योंकि आगे सिर्फ एक शादी थिंदी पे हुन शादी थिना पे डू और दुहाए शादी दा वाल सारे मसरूफियात भाई धरो जिम्मेदारियां ओ वाल करने ता इन सारे बिस्मिल्लाह आज ता मेरी चाची की ते यू चाची वदे सामान चाची वदे नहीं चाची की ते तई कोई ना चाची दे बाबा खिदमत कर रहा था चाचा तेरी चाची दे ओ मैं समझ गया गल लोग फैमिली आ दे देना अगली गाल ना समझ गया मैं तारी तारी तेरे तकलीफा में समझदा आओ बाओ आओ बाओ सही बाओ बाओ आओ तो सब आओ बुजुर्ग खड़े हो मैं ना सा बैठा हूं चंगे लगसो तो सब आओ इडे आओ कुर्सी ते बाओ मैं घर बैठा घर कहंदे बैठे आप अच्छा हुन अपने वणाए क्या ला कराए अल्हम्दुलिल्लाह रिजवान भाई दे घर दी इमारत है ना ए थी चुके कंप्लीट बहुनी दी रांदी पे फिनिशिंग फिनिशिंग जो ही कंप्लीट थी सी ओहो इंदो तो मिसाल मारया पई
मैं उत्तर टुरदा आया और देखो मेरे निशान बन गए ने ये देखो मेरे पैर का निशान बन गए इधर उत्ते आना नहीं मैं खैर क्या करूँ मजबूरी है बिस्मिल्लाह दीवारा खराब ना थी पता वाशरूम की खूबसूरती होती है टैला वाशरूम के टैला मैं आप जो के पसंद करनी है साथ दे मेरे बेडरूम दे अच्छा बल्ला बंद किया अपने वाशरूम के सामने वाला बल्ला बंद किया करके वाह वाह अल्लाह दी शान है व्यूअर रूम को करे ने बिलकुल ही बंद ये जुलते पे है बाहर बिस्मिल्लाह और यूर एक भाई भी बैड न्यूज हुई भाई अबू जान होनी हुने का लिए मेरे अबू होनी दा चाचा मेरा मतलब के दादा थी गया ना उनकी तबीयत आते पे बहुत ही ज्यादा खराब है भाई सारा बुजुर्ग है पे मेरे अबू दा सगा चाचा है पे मैं समझो अल्लाह पाक को जल्द जल्द सेहत देवे अल्लाह पाक को ने मुश्किल आसान करे तो ढेर ढेर दुआ करे अबू होनी हाले हूं लंग है ना पहले अबू थोड़े सामने घर खड़े अबू होनी को छोटे चाचू की कॉल आई अबू होनी स्पीड नाल मोटरसाइकिल छके तुरे ही लंग है दुआ करो अल्लाह पाक उन्हें सेहत देवे और असा जुलते पे अगा शहर और जुल के उन्हें कोई मिल सुना की खैरियत मालूम करे ने मोटरसाइकिल कोई नी तो उमेर को आदि के रिजवान होनी को मोटरसाइकिल दे प्राइडर और रिजवान होनी वन के सिलेंडर भरा वन क्योंकि सारे घर का सिलेंडर है ना खत्म थी गए और रोटी ते चाय वगैरह पकाना जरा मुश्किल थी ना पे तब होने अदन उमेर को मोटरसाइकिल गेन के तू ना गुडियो चलो से बिस्मिल्लाह पढ़ के तू उत्ते चढ़ दे जगह तो बड़ी औखी आली है वो सामने खेत दे खड़े वे ये देखो खड़ा जूम करा ये सामने खेत देखना उमेर उमेर ओरे आ जा भैया ओरे आ मोटरसाइकिल चेक करते मोटरसाइकिल वाले रिजवान होने गुडे या उन्हें मोटरसाइकिल जरूरत है दूसरे मोटरसाइकिल पूछे गए ठीक है मोटरसाइकिल चेक क्या पहले बालक पूछा रहे थे तो ही थे हाँ बालू खड़ा से कुछ आके सारा पूछा छोड़ बोला मोटरसाइकिल उन्हें गुडित दिया ठीक है उन्हें मोटरसाइकिल जरूरत है असा इस टाइम व्यूअर अपने गाँव के चौक के उत्ते खड़े थे और इंतजार करने खड़े हैं उमेर आवे तो बालू को पूछा वे क्योंकि बालू वेला खड़ा ऐसा क्यों कोई नाल गई दी दिलते चलो शुगर ले जुलसूँ गप शप ले जुलसूँ ये आ गए नहीं आ गए ना आ गए ना आ गए ना आ गए अलहमदुल्ला भाई जान पैसे कॉल की हजूर आंदे पे बस आके थानू पैसे देने मैं हूं आके थानू पैसे देने नेल कर दें जी थानू आके ओके हो गया अल्लाह हाफिज़ प्योर इलेक्ट्रिशियन की कॉल आवे जैने को रिजवान भाई दे घर दी वायरिंग का समान चाहता से मेरे ख्याल है वी तू 5000 रुपया बिल उनकी कॉल आई पे यार सब पैसे दे वने मैं कहते हैं आंदे पे नौकर थोड़ा बिल चुकता करे ने जोल के उंदा नाल हिसाब करे ने और उंदे अकाउंट च पैसे ट्रांसफर कर देने बिस्मिल्लाह साडे गांव दे लोग जितने भी इंसान है अपने अपने काम दे विच मसरूफ हैं पे मेरे गांव दे लोग जितने भी ना वेले वेला कोई को नहीं हर बंदा अपनी मसरूफियत है चांदा वे कोई घा का पीवदा से कोई भू चाती वदा से कोई किरही वेंदा पिया से हर बंदा मेरे गांव दा को मसरूफ नजर आसी वेला बंदा नजर कोई ना आसी तैस वजह तो मेरे गांव वाले को सैल्यूट है पे लव यू थी के मेरे गांव वाले सिलेंडर का है क्या करना है पीरा सिलेंडर मुक्का पे तो रिजवान होने आते पेन चाती को चाय ने गेट दे गेट दे गेट बंद गेट खुला हुआ था पर घूम घुमा के वाल वापस घर आ गए हालांकि सारा घर आने का वापस कोई प्लान है ही कोई ना वेंदे शहर पे आसे क्यों घर आ गया क्योंकि मेरा जोड़ा वॉयलेट है वो घर रह गया और जोड़ा मेरा एटीएम है वो वॉयलेट के होंगे पिया तो उन्होंने अकाउंट पैसे ट्रांसफर करने आसे तो वाल एटीएम का होना सारे को जरूरी है पिया कुछ मतलब है कि 5-10 हज़ार जो खुले देवने होंगे कैश दे दे सू 5 हज़ार तो उत्ते जो आइटम होंगी वो अस उन्होंने बैंक अकाउंट ट्रांसफर करे सू एटीएम इतना कितने मैं खटड़ी के थले रखा ही पे ये पिया मेरा वॉयलेट अस्सलाम वालेकुम व्यूअर पहुंच चुके हैं व्यूअर शहर और एडा सिलेंडर है ना रिजवान होने चार ही तभी गड्डी घटी बनो क्योंकि ना के वापसी तो मोटरसाइकिल तो लड़िया सू खाली सिलेंडर गड्डी घटी बनो हजूर सिलेंडर पकड़ो सिलेंडर भरो ओ बल्कि आंदे पन भरवाएं दन ठीक है या अपन राग गिनो ला के तो भरवा के ना तेरे को ठीक हो गया थोक देर को आस रवाना है 10 मिनट आ बनन याद की तसे वाई गन होले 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 उस्ताद होले होले आराम नाल रिजवान ही आ गए वे तो याद है सब डेसे में वॉशरूम जे टैला गिनन
सामने शोरूम है पिया टैला वाला ना जेड़ा वाशो ले मेरे मकान दे पैसा लेने मैं को मेरा भिरा वरा चंगा लग देवे मैं को मीठा मीठा लग देवे पता है क्या वजह है ए मतलब दा जमाना गदाओ अगर दुनिया मतलब दियो यार सामने ही है पिया टैला वाला शोरूम अस्सलाम वालेकुम भाई जान क्या हाल है तू ठीक है सब वॉशरूम दिना टैल चाहिए थी ए तू है कितने दा क्या रेट है साइड दा 1500 रुपए मीटर 1500 रुपए दा मीटर मीटर है एक ही रुपए मीटर 4000 टैल लगी खड़ी 1500 फुट भी अलग डिजाइन है पिया अलग डिजाइन है पिया उत्ते अलग डिजाइन है पिया बल्ब बल सी रोशनी पसने खूबसूरत लगती या ए भी मैल खोर कलर है पे इन पसंद कर केड़ा गिनन क्योंकि ए मध्यम मध्यम भी है पे और चिट्टा चिट्टा वाइट शेड भी है पर इन खूबसूरत फुल भी है और डिजाइन भी इन प्यारा है पे चेक करो व्यूअर ਸਾਂ ਗਾਣਾ ਮਸ਼ਰਾ ਦੇ ਮੈਂ ਤਗੂਂ ਦਾ ਮਸ਼ਰਾ ਦੇ ਸਾਂ ਕਿ ਇਹ ਫੈਂਸੀ ਵੀ ਹੈ ਔਰ ਮੈਲਖੋਰ ਵੀ ਹੈ ਪਿਆ ਚਲੋ ਇਹ ਓਕੇ ਕਰ ਛੋੜੋ ਫਾਈਨਲ ਸਾਡੇ ਵਾਸਤੇ ਮੁਹੱਬਤ ਵਾਲਾ ਰੇਟ ਅਸਾਂ ਵੀ ਆ ਬਾਜ਼ਾਰ ਨਾ ਫਿਰੂ 1350 ਮੈਂ ਮੂੰਹ ਦੇਖ ਕੇ 1350 ਤੋਂ ਪਹਿਲੇ ਆ ਕੇ ਵੇ 1320 ਕਰਦਾ 1320 ਰੁਪਏ ਤੇ ਹੁਣ ਵਾਸ਼ਰੂਮ ਦਾ ਪਮੈਸ਼ ਦੇਣੀ ਕੋਸ਼ਿਸ਼ ਤੋਂ ਪਮੈਸ਼ ਅਸਾਂ ਗਿਣੀ ਕੋਈ ਨਹੀਂ ਸਰ ਪਮੈਸ਼ ਕਿਤਨੀ ਹੈ ਮੈਂ ਪਮੈਸ਼ ਕਰੋ ਠੇਕੇਦਾਰ ਕੋ ਆਪਣਾ ਕਾਲ ਕਰੇ ਨਾ ਉਹ ਕੋ ਯਾਦ ਹੋਸੀ ਰਿਜ਼ਵਾਨ ਬੇ ਦੇ ਘਰ ਜਿਹੜਾ ਵਾਸ਼ਰੂਮ ਨਹੀਂ ਲੱਗਾ ਹੋਇਆ ਉਹਦੀਆਂ ਲੈਣ ਆਇਆ ਸਾਂ ਟੈਲਾਂ ਉਹਦਾ ਸਾਇਜ਼ ਤੇ ਦੱਸੋ ਦੁਕਾਨਦਾਰ ਨੂੰ 5.5 ਦਰਬੇ 9.5 ਓਕੇ ਓਕੇ ਲਾਲਾ ਜੀ ਬਹੁਤ ਮਿਹਰਬਾਨੀ ਠੇਕੇਦਾਰ ਸਾਹਿਬ ਕੋ ਸਾਰੇ ਪਮੈਸ਼ਾਂ ਜ਼ਬਾਨੀ ਯਾਦ ਹੋਣੇ ਵੇ ਪਿਆ ਇਸ ਤਰ੍ਹਾਂ ਦਾ ਹਾਫਜ਼ਾ ਹੀ ਵੇ ਸਮਝ ਆ ਗਈ ਹਾਂਜੀ 5 ਦਰਬੇ ਉੱਚਾਈ ਉੱਤੇ ਮਤਲਬ ਨਾਰਮਲ ਜਿਹੜੀ ਹੁੰਦੀ ਹੈ ਮਤਲਬ ਮੇਰੀ ਕਾ ਜਿਤਨੀ ਠੀਕ ਹੈ 6 ਫੁੱਟ ਅੱਛਾ 6 ਫੁੱਟ ਤੱਕ ਠੀਕ ਹੈ ਭਾਈ ਇਹ ਬਣਾਓ ਇਹਦਾ ਸੋਨਾ ਸੋਨਾ ਰਿਆਇਤ ਨਾਲ ਪਿਆਰ ਮੁਫਤਾਂ ਦਾ ਰੇਟ ਹੋਵੇ ਇਹ ਨਾ ਹੋਵੇ ਜਿਹੜਾ ਸਾ ਮਾਰਕੀਟ ਵਿੱਚ ਚੈੱਕ ਕਰੂੰ ਤੇ ਵਾਲਾ ਲਸਾ ਕੋ ਲੋਕ ਗਿਲੇ ਦੇਵਨ ਭਈ ਯਾਰ ਤੁਸੀਂ ਗਏ ਹੋ ਤੇ ਇਤਨਾ ਮਹਾਂਗਾ ਰੇਟ ਲਾ ਦਿੱਤੇ ਸੀ ਇਹ ਕੰਮ ਨਾ ਹੋਵੇ ਮੁਫਤਾਂ ਦਾ ਰੇਟ ਹੋਵੇ ਜਿਤਨੀ ਦੇਰ ਵਿੱਚ ਭਾਈ ਜਾਨ ਬਿੱਲ ਬਣਾਉਂਦੇ ਪੈਨ ਮੈਂ ਉਤਨੀ ਦੇਰ ਤੁਹਾਨੂੰ ਬੇਸਨ ਦਿਖਾ ਗਿਆ ਕਿਉਂਕਿ ਰਿਜ਼ਵਾਨ ਭਾਈ ਦੇ ਵਾਸ਼ਰੂਮ ਦੇ ਵਿੱਚ ਬੇਸਨ ਵੀ ਲੱਗਣਾ ਸਾਹਮਣੇ ਇੱਕ ਤਾਂ ਇਹ ਡਿਜ਼ਾਈਨ ਹੀ ਵੇ ਪਿਆ ਇਹ ਬੇਸਨ ਮੇਰੇ ਖਿਆਲ ਹੈ ਥੋੜਾ ਜ਼ਿਆਦਾ ਵੱਡਾ ਹੈ ਪਿਆ ਇਹ ਵੀ ਪਿਆਰਾ ਹੈ ਆਪਣੀ ਜਗ੍ਹਾ ਤੇ ਇਹ ਪਿਆ ਛੋਟਾ ਇਹ ਵੀ ਇਹਦਾ ਆਪਣਾ ਖੂਬਸੂਰਤ ਡਿਜ਼ਾਈਨ ਹੈ ਪਿਆ ਤੀਜੇ ਨੰਬਰ ਤੇ ਵੇ ਪਿਆ ਇਹ ਵਾਲਾ ਬੇਸਨ ਮੈਂ ਕੋਈ ਨਾ ਤਰੀਆਂ ਦੇ ਵਿੱਚ ਉਹ ਸਭ ਤੋਂ ਜਿਹੜਾ ਜ਼ਿਆਦਾ ਪਿਆਰਾ ਲੱਗਾ ਉਹ ਇਹ ਵਾਲਾ ਲੱਗਾ ਇਹਦਾ ਕੀ ਰੇਟ ਹੈ ਭਾਈ ਜਨ ਇਹਦਾ ਇਹ 5500 ਰੁਪਏ ਦਾ ਇਹ 4000 ਰੁਪਏ ਦਾ ਔਰ ਇਹ ਵਾਲਾ ਉਹ 6000 ਇਹ 6000 ਰੁਪਏ ਦਾ ਮੈਂ ਕੋਈ 5500 ਵਾਲਾ ਜ਼ਿਆਦਾ ਪਿਆਰਾ ਲੱਗਾ ਉਸਤਾਦ ਬਣ ਗਏ ਬਿੱਲ ਹਾਂਜੀ ਕਿੰਨਾ ਬਿੱਲ ਬਣਾਈ ਬੈਠੇ ਸਾਡਾ 28350 ਰੁਪਏ 21 ਮੀਟਰ ਟੋਟਲ ਲੱਗਣਾ 21 ਮੀਟਰ ਇਹਦਾ ਕੀ ਸਾਕੋ ਰੇਟ ਲਾਏ ਵੇ 13.5 ਇਹਦੇ ਟੋਟਲ ਹਾਂਜੀ ਸਾਫ ਕਰ ਲੈਣਾ ਪਹਿਲਾਂ ਦੱਸੋ ਤੁਹਾਨੂੰ ਕਿੰਨੇ ਦੇ ਹੋਏ ਚੋ ਅਸਾਂ ਲੈ ਮਤਲਬ ਮਾਰਕੀਟ ਚੈੱਕ ਕਰ ਰਹੇ ਨੇ ਸਭ ਇੱਕੋ ਇੱਕ ਗੱਲ ਕਰੋ ਤੁਸੀਂ ਯੈਸ ਨੋ ਵਾਲੀ ਭਾਈਆਂ ਦਾ ਰੇਟ ਹੋਵੇ ਮੁਹੱਬਤਾਂ ਵਾਲਾ ਰੇਟ ਇਹਦੇ ਸਾਹਮਣੇ ਚੈੱਕ ਕਰੋ ਕਿੰਨੇ ਪਿਆਰੇ ਪਿਆਰੇ ਡਿਜ਼ਾਈਨ ਲੱਗਣੇ ਥਾਲੇ ਕਨਫਿਊਜ਼ ਥੇ ਖੜੇ ਬੀਨਾ ਜੋ ਡਿਜ਼ਾਈਨ ਕਿਹੜਾ ਸਿਲੈਕਟ ਕਰ ਇਹ ਡਿਜ਼ਾਈਨ ਵੀ ਪਿਆਰਾ ਹੈ ਤੇ ਕਾਲਾ ਵੀ ਪਿਆਰਾ ਹੈ ਤੇ ਦੋਹਾਂ ਨੇ ਪਿਆਰੇ ਲੱਗਦੇ ਕਰ ਆਪਣੇ ਆਪਣੀ ਜਗ੍ਹਾ ਦੇ ਉੱਤੇ ਵੀਵਰ ਪਹਿਲੇ ਹਲੇ ਜਿਹੜੀ ਦੁਕਾਨ ਤੇ ਗਿਆ ਖੜਾ ਸੀ ਉਹਨਾਂ ਦਾ ਰੇਟ ਬਿੱਲ ਬਣਵਾਇਆ ਸੀ ਉਹਨਾਂ ਨੇ ਆਖੇ ਟੋਟਲ ਬਿੱਲ ਬਣ ਸੀ 1300 ਰੁਪਏ ਦੇ ਵਿੱਚ ਲੈ ਖੜੇ ਬਈ ਦੁਕਾਨ ਦੇ ਉੱਤੇ ਇਹਨਾਂ ਨੇ ਆਖੇ ਕਿ ਤੁਹਾਨੂੰ ਇਹ ਟਾਇਲ ਜਿਹੜੇ ਤੁਸੀਂ ਉੱਥਾ ਪਸੰਦ ਕਰਨੇ ਪਿਆਵੇ ਉਹ ਤੁਹਾਨੂੰ ਟਾਇਲ 1270 ਵਿੱਚ ਮਿਲ ਰਿਹਾ ਸੀ ਮਤਲਬ 30 ਰੁਪਏ ਲੈਸ ਕਰਕੇ ਸਾਨੂੰ ਇਸ ਦੁਕਾਨ ਤੋਂ ਮਿਲਦਾ ਪਰ ਇੱਥੋਂ ਡਿਜ਼ਾਈਨ ਸਿਲੈਕਟ ਕਰਨਾ ਖੜਾ ਰਿਜ਼ਵਾਨ ਡਿਜ਼ਾਈਨ ਸਿਲੈਕਟ ਕਰੋ ਨਾ ਪਹਿਲੇ ਇਹਨਾਂ ਦਾ ਇਹ ਕਰ ਗਿਆ ਇਹ ਵਾਲਾ ਕਿਹੜਾ ਇਹ ਸਾਹਮਣੇ ਵਾਲਾ ਜੀ ਚਲੋ ਠੀਕ ਹੈ ਭਾਈ ਜਾਨ ਇਹ ਸਾਹਮਣੇ ਵਾਲਾ ਜਿਹੜਾ ਡਿਜ਼ਾਈਨ ਲੱਗਾ ਖੜਾ ਇੱਕ ਲਵਾ ਕੇ ਇੱਕ ਪੈਕ ਕਰਵਾ ਦਿਓ ਠੀਕ ਹੈ ਪਮੈਸ਼ ਤੁਹਾਨੂੰ ਦਿਓ 9000 ਅੱਛਾ ਮੈਂ ਕੋਲ ਵਾਲਾ ਕਾਲ ਕਰਕੇ ਪੁੱਛ ਲੈਣਾ ਐਨਲੀ ਵੀਵਰ ਇਹ ਡਿਜ਼ਾਈਨ ਦਾ ਬਿੱਲ ਬਣ ਚੁੱਕਿਆ ਵੇ ਕਿੰਨਾ ਇਹ ਚੈੱਕ ਕਰੋ ਇਹ ਸਾਰੀ ਪਮੈਸ਼ ਵੇ ਭਾਈ ਆਹ ਜਮਾ 292 20 ਮੀਟਰ ਬਣ ਗਿਆ ਔਰ 25000 ਰੁਪਏ ਦਾ ਬਿੱਲ ਵੇ ਪਿਆ ਇਹ ਸਾਹਮਣੇ ਵਾਲਾ ਡਿਜ਼ਾਈਨ ਵੇ ਇਹ ਰਿਜ਼ਵਾਨ ਬਾਈਕ ਪਸੰਦ ਔਰ ਇਹੋ ਨੇ ਸਿਲੈਕਟ ਕੀਤਾ ਵੇ ਮੈਂ ਕੋਈ ਵਾਲਾ ਪਸੰਦ ਕੋਈ ਨਹੀਂ ਮੈਂ ਆਦਮ ਥੋੜਾ ਜਿਹਾ ਮੈਲ ਖੋਰ ਹੋਵੇ ਤਾਂ ਕਿ ਉਥਾਂ ਮੈਲ ਵਗੈਰਾ ਜਾਂ ਦਾਗ ਲੱਗ ਮੈਂਦਾ ਨਾ ਵਾਸ਼ਰੂਮ ਮੇ ਤੋਂ ਨਜ਼ਰ ਨਾ ਆਵੇ ਮੱਧਮ ਥੀ ਵੇ ਇਹਨੂੰ ਤੇ ਬਿਲਕੁਲ ਹੀ ਵਾਜ਼ਾ ਨਜ਼ਰ ਆ ਸੀ ਨਿਸ਼ਾਨ ਬਿਲ ਸ਼ਲ ਬਣ ਗਏ ਮੈਂ ਕਿ ਉਥਾਂ ਹੁੰਦੇ ਸੀ ਲੇਕਿਨ ਉਸਤਾਦ ਨੇ ਕਿ ਉਥਾਂ ਸਿਰਫ ਸਾਨੇ ਡਿਸਪਲੇ ਲਾਇਆ ਹੋਇਆ ਸਾਡਾ ਇਹ ਸਟੋਰ ਹੈ ਪਿਆ ਸਮਾਨ ਬਾਕੀ ਜਿਤਨਾ ਨਾ ਇਸ ਸਟੋਰ ਦੇ ਵਿੱਚ ਆਉਂਦਾ ਤਾਂ ਸਟੋਰ ਹੈ ਜੋ ਸਾਰੇ ਟੈਲਾਂ ਕੱਢ ਕੇ ਦੇ ਸੀ ਤਾਂ ਸਿਰਫ ਮਤਲਬ ਦਿਖਾਉਣ ਵਾਸਤੇ ਹੈ ਇਹ ਹੁਣ ਕਿੰਨੇ ਡੱਬੇ ਅਸਾਂ ਚਾਵਣਨ 13 ਮਰ ਗਏ ਸੇ ਬਈ ਗਿਆ ਸੇ ਵੀ ਵੀਰ ਇਸ ਟਾਈਪ ਦੇ ਟੈਲਾਂ ਵਾਲੇ 13 ਡੱਬੇ ਹੋ ਸਨ ਮੈਂ ਤਾਂ ਕੋ 4-5 ਸ਼ਾਦੀ ਨਾ ਕਰਵਾਣਾ ਕੰਮ ਕਰਵਾਉਣਾ ਪਵੇ ਮੇਰਾ ਪੁੱਤਰ ਸ਼ਾਦੀ ਥੀ ਵੇ ਤੇ ਟੈਲਾਂ ਨਾ ਚਾਵਣਾ ਪਵਣਾ ਹੈ ਇਹ ਵੇ ਮੁਫਤ ਖੋਰਾ ਬਿਸਮਿਲਲਾ ਬਿਸਮਿਲਲਾ ਮੇਰਾ ਸੋਹਣਾ ਬਾਲੂ ਆਏ ਹਾਏ ਹਾਏ ਇਹ ਗੱਲ ਸਾਡੀ ਆਲਟੋ ਬੜੀ ਕਮਾਲ ਦੀ ਵੇ ਭਾਈ ਵੀਰ ਇਹਨਾਂ ਸੀਟਾਂ ਫੋਲਡ ਕੀਤੀਆਂ ਉੱਤੇ ਰਕਸ਼ ਪਿੱਛੋਂ ਬਣ ਮੈਂਦਾ ਵੇ ਰਕਸ਼ਾ ਵਾਲਾ ਹਿਸਾਬ ਨਾ ਇਹਦੇ ਤੇ ਸਮਾਨ ਰੱਖਦੇ ਨੇ
मतलब सारे वाशरूम का समान कंप्लीट ਇਹ ਜ਼ਰੂਰੀ ਕੰਮ ਸਾਰਾ ਥੀ ਗਿਆ ਹੁਣ ਜੁਲਦੇ ਪਏ ਅਗਾ ਏਟੀਐਮ ਦੇ ਕੋਲੋਂ ਕਿਉਂਕਿ ਜਿਹੜੇ ਪੈਸਿਆਂ ਨੂੰ ਖਰਚ ਥੀ ਚੁੱਕੇ ਨੇ ਸਾਰੇ ਉਹਦੇ ਵੀ ਦੇਵਣ ਸੀ ਇਲੈਕਟ੍ਰੀਸ਼ੀਅਨ ਸਾਹਿਬ ਦੇ ਜਿਹਦੀ ਕਾਲ ਆਈ ਪਈ ਮੇਰੇ ਕੋ ਉਹਨਾਂ ਦੇ ਵਨ ਕੇ ਦਿਓ ਬਾਅਦ ਵਿੱਚ ਸਕੂਨ ਥੀ ਸੀ ਕਿਉਂਕਿ ਜਿਹਦੇ ਪੈਸੇ ਦੇਵਣੇ ਆਉਣ ਤਾਂ ਉਹਦੀ ਕਾਲ ਆ ਵਜੇ ਮੇਰੇ ਕੋ ਵਹਿਮ ਥੀ ਜਾਂਦਾ ਮੈਂ ਤਾਂ ਜੇ ਤੱਕ ਆਪਣਾ ਖਾਤਾ ਨੀਲ ਨਾ ਕਰਾਂ ਅਗਲੇ ਦਾ ਕਰਜ਼ਾ ਜਿਹੜਾ ਉਹ ਉਤਾਰਾਂ ਨਾ ਤਾਂ ਉਦੋਂ ਤੱਕ ਮੇਰੇ ਕੋ ਸਕੂਨ ਨਹੀਂ ਆਉਂਦਾ ਤਾਂ ਜੁਲ ਕੇ ਪਹਿਲਾਂ ਉਹਦੇ ਪੈਸੇ ਦਿਓ ਵਹਿੰਦੇ ਹੋਇਆਂ ਵਾਲਾ ਯਾਦ ਹੈ ਕਿ ਅਸਾਂ ਗੋਲਾ ਜਿਹੜਾ ਨਾ ਉਹ ਹਲੇ ਗਿਨਣਾ ਆਸੇ ਖੜੋ ਦਿਖਾਵਾਂ ਤਾਂ ਗੋਲਾ ਇਹ ਬੜਾ ਖੂਬਸੂਰਤ ਜਿਹਾ ਡਿਜ਼ਾਈਨ ਹੀ ਵੇ ਪਿਆ ਇਹ ਅਸਾਂ ਹਲੇ ਗਿਨਣਾ ਭੁੱਲ ਗਿਆ ਸੀ ਇਹ ਤੁਹਾਡੀ ਵਾਸ਼ਰੂਮ ਮੇ ਕੌਣ ਲਗਾ ਹੋਇਆ ਮੇਰੇ ਵਾਸ਼ਰੂਮ ਵਿੱਚ ਗੋਲਾ ਕੋਈ ਨਹੀਂ ਲੱਗਾ ਹੋਇਆ ਹੁੰਦਾ ਕਦੇ ਲੱਗਾ ਹੋਇਆ ਹੋਵੇ ਨਾ ਮਜ਼ੀਦ ਖੂਬਸੂਰਤੀ ਬਣ ਵੈਂਦੀ ਤੇ ਇਹ ਦੁਕਾਨਦਾਰ ਸਾਹਿਬ ਜਿਹੜਾ ਨਾ ਸਾਨੂੰ ਗਿਫਟ ਕਰਿਆ ਨਾ ਸਪੈਸ਼ਲੀ ਗਿਫਟ ਕੀਤਾ ਨੇ ਇਹ ਚੈੱਕ ਕਰੋ ਕਿਤਨਾ ਖੂਬਸੂਰਤ ਹੈ ਪਿਆਰਾ ਡਿਜ਼ਾਈਨ ਬਣਿਆ ਹੈ ਹੈ ਵੇਥਣ ਗਿਫਟ ਕਰਨਾ ਬੇਸਣ ਨਹੀਂ ਬੇਸਣ ਹੁੰਦਾ ਗਿਫਟ ਨਹੀਂ ਥੀਂਦਾ ਹੁੰਦਾ ਇਤਨਾ ਮਹਿੰਗਾ ਹੁੰਦਾ ਕਰੋੜ ਰੁਪਏ ਦਾ ਨਹੀਂ ਲੇਕਿਨ ਬੇਸਣ ਕਮ ਅਜ਼ ਕਮ 5000 6000 ਦਾ ਹੈ ਪਿਆ ਯਾਰ ਕੋਈ ਨਹੀਂ ਮਹਾਂਗਾ ਮੁਲਤਾਨ ਨੂੰ ਮੈਂ ਚਾਹ ਇਹ ਵੀ ਦੋ ਵਾਹ ਨਹੀਂ ਹੱਥ ਗਿਨੋ ਬਾਹਾਂ ਪੂਰੀ ਨਾ ਗਿਨੋ ਉਸਤਾਦ ਨੇ ਬੜੇ ਅੱਛੇ ਤਰੀਕੇ ਨਾਲ ਪੈਕਿੰਗ ਕਰਿਆ ਨਾ ਪਏ ਕਿਉਂਕਿ ਇਹ ਬੜੇ ਨਾਜ਼ੁਕ ਜਿਹਾ ਅਗਰ ਜ਼ਰੀਆ ਕਿੰਨਾ ਸੱਟ ਲੱਗੀ ਨਾ ਟਰੋਟ ਵੈਸੇ ਵਾਲੇਕੁਮ ਟੇਪ ਲਾ ਕੇ ਨਾ ਫੁੱਲ ਬਿਲਟ ਕਰਿਆ ਨਾ ਪਏ ਤਾਂ ਕਿ ਇਕੱਠੇ ਥੀ ਵੈਸਾ ਨਾ ਮਜ਼ਬੂਤ ਥੀ ਵੈਸਾ ਅੱਜ ਨਹੀਂ ਉਹਦੇ ਇਤਫਾਕ ਬਰਕਤ ਹੁੰਦੀ ਹੈ ਉਹ ਅੱਜ ਮੇਰੀ ਜ਼ਿੰਮੇਵਾਰੀ ਟਰੋਟ ਗਏ ਬਰਾ ਚਾਹ ਗਨੇ ਬਾਏ ਘਰ ਤੋੜ ਤੱਕ ਜ਼ਿੰਮੇਵਾਰੀ ਕੋਈ ਨਹੀਂ ਹੁੰਦੀ ਦੁਕਾਨ ਦੇ ਹੱਥ ਤੱਕ ਜ਼ਿੰਮੇਵਾਰੀ ਹੁੰਦੀ ਚਲੋ ਬੇ ਚਾਹੋ ਤੇ ਰੱਖੋ ਓਕੇ ਹੋ ਗਿਆ ਅਰੁਣ ਭਾਈ ਇਹ ਮੇਰਾ ਕਲਾਸ ਫੈਲੋ ਹੈ ਬੜੇ ਅਰਸੇ ਕੇ ਬਾਅਦ ਅੱਜ ਮੁਲਾਕਾਤ ਹੋਈ ਤਕਰੀਬਨ ਕਿਤਨੇ ਸਾਲਾਂ ਬਾਅਦ ਮੁਲਾਕਾਤ ਹੋਈ ਸਰ 10 ਸਾਲ ਤੋਂ ਹੋ ਗਏ ਤਕਰੀਬਨ ਹਾਂ 10 ਸਾਲ ਬਾਅਦ ਅੱਜ ਮੁਲਾਕਾਤ ਹੋਈ ਹੈ ਕੌਣ ਸੀ ਕਲਾਸ ਸੀ ਹਮ ਜਬ ਇਕੱਠੇ ਪੜ੍ਹਦੇ ਥੇ ਸਰ ਮੈਨੂੰ ਅੱਛੀ ਤਰ੍ਹਾਂ ਯਾਦ ਹੈ 4 ਕਲਾਸ ਸੇ ਲੈ ਕੇ 7th ਕਲਾਸ ਤੱਕ ਇਕੱਠੇ ਥੇ ਬਾਅਦ ਮੇਂ ਫਿਰ ਕਿਸਮਤ ਨੇ ਅਲੱਗ ਕਰ ਦਿਆ ਹਾਂ 4th ਕਲਾਸ ਸੇ 7th ਤੱਕ ਹਮ ਨੇ ਇਕੱਠੇ ਪੜ੍ਹਾ ਫਿਰ ਇਹ ਲਾਹੌਰ ਚਲਾ ਗਏ ਭਾਈ ਸਾਹਿਬ ਇਨਕੋ ਫਾਲੋ ਕਰੋ ਲਾਈਕ ਕਰੋ ਔਰ ਕਮੈਂਟਸ ਮੇਂ ਜ਼ਰੂਰ ਇਨਸ਼ਾਅੱਲਾ ਔਰ ਫਰੈਂਡ ਕੇ ਲਈ ਦੁਆਏ ਸੇ ਯਾਦ ਰੱਖਨੇ ਕੇ ਲਈ ਜ਼ਿਆਦਾ ਸੇ ਜ਼ਿਆਦਾ ਕਮੈਂਟਸ ਕਰੇ ਥੈਂਕ ਯੂ ਸੋ ਮਚ ਬਹੁਤ ਸ਼ੁਕਰੀਆ ਮਿਲ ਕੇ ਬੜਾ ਅੱਛਾ ਲੱਗਾ ਬੜਾ ਅਰਸੇ ਬਾਅਦ ਆਪ ਤੂੰ ਬਾਲੂ ਚਿਸ਼ਤੀ ਵਾਲ ਤੂੰ ਨਾ ਰਿਜ਼ਵਾਨ ਦੇ ਇਕੱਠੇ ਸਿਲੰਡਰ ਚ ਭਈਆ ਅਸਰ ਬੈਂਦੇ ਪੈ ਇੱਕ ਦੁਕਾਨਦਾਰ ਦੇ ਪੈਸੇ ਦੇਣ ਪੈਸੇ ਦੇ ਕੇ ਆਦੇ ਪੈ ਇਕਬਾਲ ਚਿਸ਼ਤੀ ਆਪਸ ਦੇ ਭਿਰਾ ਲੱਗਦੇ ਆ ਅਸਾਂ ਸਾਰੇ ਸ਼ਕਰਾਂ ਰਲਾਓ ਚਾਦਾ ਸਾ ਭਿਰਾ ਲੇਕਿਨ ਤੂੰ ਇਹ ਮੈਂ ਕੁੜਾ ਮੈਂ ਤੁਹਾਡਾ ਭਿਰਾ ਨਹੀਂ ਲੱਗਦਾ ਕਿਉਂਕਿ ਮੇਰੇ ਭਿਰਾ ਅਸ ਨਹੀਂ ਵੇਣਨ ਤੂੰ ਕੀ ਆਦਾ ਅੱਛਾ ਨਾ ਵੈਸਾ ਤਾਂ ਮੈਂ ਤਕੜਾ ਸਾਂ ਤਾਂ ਗਾਰੀ ਬਣਨਾ ਵੇ ਅਸਾਂ ਤਾਂ ਇੱਕੋ ਜਿਹੇ ਲੱਗਦੇ ਆ ਰੰਗ ਇੱਕੋ ਜਿਹਾ ਮੂੰਹ ਇੱਕੋ ਜਿਹਾ ਅੱਛਾ ਠੀਕ ਹੋ ਗਿਆ ਵੀਰ ਇਹਨਾਂ ਦੇ ਗਾਲ ਹੀ ਨਹੀਂ ਮੁਕੜਿਆ ਅਸਾਂ ਜੋਲ ਕੇ ਉਹਦੇ ਪੈਸੇ ਦੇਉਂ ਜਨ ਕੋ ਦੇਉਣ ਵੈਂਦੇ ਪੈਸੇ ਤਾਂ ਬਲਾ ਬਾਅਦ ਗਾਲ ਯਾਦ ਹੈ ਗੋਲਾ ਚਾਉਣ ਪੈ ਗਏ ਏਟੀਐਮ ਦੇ ਕੋਲ ਆਇਆ ਖੜੇ ਇੱਕ ਨੇ ਖਰਚਾ ਪਾਣ ਗਿਆ ਨਿਕਨੋ ਬਿਸਮਿਲ੍ਲਾ ਏਟੀਐਮ ਮਸ਼ੀਨ ਆਸਤੇ ਗੁਜ਼ਾਰਿਸ਼ ਹੈ ਕਿ ਹਮੇ ਸਿਰਫ 10000 ਰੁਪਿਆ ਦੇ ਦੇ ਕਿਉਂਕਿ ਮੇਰੀ ਜੇਬ ਮੇ ਖਰਚਾ ਨਹੀਂ ਹੈ ਬਾਕੀ ਤੋਂ ਹਮ ਅਕਾਊਂਟ ਸੇ ਟ੍ਰਾਂਸਫਰ ਕਰ ਦੇ 10000 ਦੇ ਦੇ ਤਾਂ ਕਿ ਬਟੂਆ ਹਮਾਰਾ ਖਾਲੀ ਨਾ ਹੋ ਬਹੁਤ ਸ਼ੁਕਰੀਆ ਏਟੀਐਮ ਮਸ਼ੀਨ ਏਟੀਐਮ ਮਸ਼ੀਨ ਤੁਹਾਡੀ ਵਫਾਏ ਹਮੇ ਯਾਦ ਰਹੇਗੀ ਬਹੁਤ ਸ਼ੁਕਰੀਆ ਵੀਰ ਸਾਹਮਣੇ ਦਾਲ ਦੇ ਪਿੱਛੇ ਲਿਖਿਆ ਹੋਇਆ ਦੇਖੋ ਜ਼ੂਮ ਕਰਕੇ ਦਿਖਾਵਾਂ ਨਫ਼ਰਤ ਇਨਸਾਨ ਸੇ ਹੋਤੀ ਹੈ ਕਿਰਦਾਰ ਸੇ ਨਹੀਂ ਕਿਆ ਬਾਤ ਹੈ ਤੁਹਾਨੂੰ ਪਤਾ ਨਹੀਂ ਵਾਜ਼ਿਆ ਪੜੀ ਚਾ ਜਾਂ ਕੋਈ ਨਾ ਕਿਉਂਕਿ ਅੰਧੇਰਾ ਆਇਆ ਪਿਆ ਲੇਕਿਨ ਮੇਰੇ ਕੋਲ ਅੱਖ ਨਾਲ ਸਹੀ ਨਜ਼ਰ ਆਉਂਦਾ ਪਿਆ ਕੈਮਰੇ ਦੀ ਅੱਖ ਨਾਲ ਤੁਹਾਨੂੰ ਸ਼ਾਇਦ ਵਾਜ਼ਿਆ ਨਜ਼ਰ ਨਾ ਆਇਆ ਹੋਵੇ ਕਿਉਂਕਿ ਅੰਧੇਰਾ ਜ਼ਿਆਦਾ ਆਇਆ ਪਿਆ ਲਿਖਿਆ ਵਧਾਈ ਨਫ਼ਰਤ ਇਨਸਾਨ ਸੇ ਨਹੀਂ ਉਸਕੇ ਕਿਰਦਾਰ ਸੇ ਹੋਤੀ ਹੈ ਔਰ ਇਹ ਰਿਐਲਿਟੀ ਹੈ ਲਿਖਣੇ ਵਾਲੇ ਨੇ ਕਿਆ ਖੂਬ ਲਿਖਵਾਇਆ ਹੈ ਵੀਵਰ ਉਹਲੇ ਇਲੈਕਟ੍ਰੀਸ਼ੀਅਨ ਸਾਹਿਬ ਦਾ ਕਾਲਾ ਤੇ ਕਾਲਾਨ ਇਹ ਸਾਹਮਣੇ ਦੇਖੋ ਦੁਕਾਨ ਬੰਦ ਥਾਈ ਕੜੇ ਸ਼ਟਰ ਸੱਟਿਆ ਖੜਾ ਹੈ ਵਾਈਟ ਇਹ ਲਿਖਿਆ ਖੜਾ ਚਾਂਦ ਇਲੈਕਟ੍ਰਿਕ ਐਂਡ ਇਲੈਕਟ੍ਰੀਸ਼ੀਅਨ ਇਲੈਕਟ੍ਰੋਨਿਕ ਸਟੋਰ ਲਿਖਿਆ ਖੜਾ ਪਹਿਲੇ ਉਹਦੀ ਕਾਲ ਤੇ ਕਾਲ ਹੈ ਕਿ ਸ਼ਹਾਦ ਭਾਈ ਮੈਂ ਕੋ ਆਉ ਤੇ ਪੈਸੇ ਦਿਓ ਕਿਉਂਕਿ ਮੈਂ ਅੱਗਾ ਡੇਮਨ ਕਹਿੰਦੇ ਮੈਂ ਕਿ ਭਾਈ ਜਨ ਅਸਾਂ ਆਪਣਾ ਕੰਮ ਕਰਾਂਦੇ ਉਹਦੇ ਕੰਮ ਕਰਕੇ ਵਾਲਾ ਤੁਹਾਨੂੰ ਆਸੋਂ ਤੁਹਾਡੇ ਅਕਾਊਂਟ ਦੇ ਟ੍ਰਾਂਸਫਰ ਕਰ ਦੇ ਸੋ ਉਹਨਾਂ ਕਿ ਠੀਕ ਹੈ ਲੇਕਿਨ ਹੁਣ ਪਹੁੰਚੇ ਤਾਂ ਲੱਗੇਗਾ ਚਲੋ ਕੋਈ ਗੱਲ ਨਹੀਂ ਵੱਤ ਵਾਲਾ ਅਸੀਂ ਕੱਲ ਦੇ ਦੇਸ ਵਾਤ ਇਨਸ਼ਾਅੱਲਾ ਜਿਲੇ ਘਰੋਂ ਸ਼ਹਿਰਾਂ ਦੇ ਪੈਸੇ ਤੋਂ ਕੋਈ ਯਾਦ ਹੋਸੀ ਅਮੀ ਉਹਨੇ ਆਖਿਆ ਕਿ ਸਾਲਨ ਕੀਤੀ ਹੋਵੇ ਕਿਉਂਕਿ ਸਿਲੰਡਰ ਤੁਹਾਡੇ ਸਾਹਮਣੇ ਹੁਣ ਪਹੁੰਚੇ ਸਾਲਨ ਵਾਲ ਪਕਾਇਆ ਕੋਈ ਤਾਂ ਇਸ ਵਜ੍ਹਾ ਤੋਂ ਦਾਲ ਚਨਾ ਜਿਹੜਾ ਨਾ ਇਥੋਂ ਹੋਟਲ ਤੋਂ ਕੀਤੇ ਵੈਨੇ ਤਾਂ ਕਿ ਘਰ ਅਮੀ ਉਹਨੇ ਰੋਟੀ ਪਕਾ ਰਹੇ ਸਨ ਸਾਲਨ ਹੋਵੇ ਪਿਆ ਜ਼ਰਾ ਵੀਆਈਪੀ ਫਰਾਈ ਕਰ ਦਿਵੇ ਬਹੁਤ ਸ਼ੁਕਰੀਆ ਹਜ਼ੂਰ ਔਖੇ ਸੌਖੇ ਵੀਰ ਪਹੁੰਚ ਘਰ ਗਏ ਆਏ ਬੜੇ ਸਲੋ ਸਲੋ ਆਏ ਕਿਉਂਕਿ ਪਿੱਛੋਂ ਗੱਡੀ ਸਾਰੀ ਲੋਡ ਹੈ ਦੇਖੋ ਨਾ ਗੱਡੀ ਦੇ ਪਿਛਲੇ ਟਾਇਰ ਥੱਲੇ ਬੈਠੇ ਵਧਣ ਔਰ ਪਿੱਛੋਂ ਗੱਡੀ ਝਿੱਕੀਏ ਆ ਗਿਆ ਉੱਠਿਆ ਵਧਾਉ ਤੂੰ ਤੇ ਸਲੋ ਸਲੋ ਆਇਆ ਸਾਰੇ ਕੋਲ ਪਹਿਲੇ ਪਹੁੰਚ ਗਏ ਵੇ ਪਹਿਲੇ ਪਹੁੰਚ ਗਏ ਕੋ ਭੇਜਾ ਵੇ ਸਾਨੂੰ ਹੈ ਮਤ ਆ ਗਏ ਅੱਛਾ ਜੀ ਆ ਗਏ ਸਰ ਤੂੰ ਵੇ ਸਾਨੂੰ ਨਹੀਂ ਲਾਏ ਵੇ ਆਸਾਨ ਹੈ ਕੁਸ਼ਟ ਹੈ ਤੇਰੇ ਪਾਸ ਸ਼ਾਦੀ ਨਹੀਂ ਕੁਸ਼ਟ ਇਹ ਸਾਨੂੰ ਤਮੀਜ਼ ਨਹੀਂ ਅਲਵਾਣੇ ਨਹੀਂ ਕਰਨੀ ਸ਼ਾਦੀ ਨਹੀਂ ਕਰਨੇ ਸਾਰੇ ਬਸ ਨਾ ਕਰੋਗੇ ਮੇਰੇ ਤੇ ਕਸਾਨ ਲੈਂਦੇ ਪਏ ਪਰਨੀ ਦੇ ਆ ਪਏ ਮੇਰੇ ਤੇ ਸਾਨ ਲੈਂਦੇ ਪਏ ਉਹ ਨਹੀਂ ਪਰਨੀ ਦਾ ਪਿਆ ਮੈਂ ਪਰਨੀ ਦਾ ਪਿਆ ਉਹ ਪਰਨੀ ਦੇ ਪਏ ਸਰ ਮੈਂ
शादीशुदा आदमी हूं तो साधु है दिमाग देवे पूरा सूरज ऐसी गलती मैं बोल रहा हूं तुझे ये क्या है अच्छा छिल्लड़े मैं कुर्सी से बात आवे मैं का पता सा है व्यूअर है के बिया नुकसान थे चुका में इडो ये चेक करो ये गोले टूट गए ये चेक करो लेकिन ये लग वैसे क्योंकि इडो देखो ना इनदे जोड़ लगड़े होने जोड़ अल जात लग वैसे तो सारे टूट गए मैडम सारे नहीं टूटे ਅਰੇ ਜਿਹੜੇ ਟੁਕੜੇ ਹਨ ਇਹ ਤੁਸੀਂ ਇਹ ਸਾਮ ਕੇ ਰੱਖ ਦਿਓ ਨਦੀ ਮਿਸਤਰੀ ਨਾ ਉਹ ਆਪੇ ਇਹਨਾਂ ਨੂੰ ਰਗੜਾਈ ਕਰਕੇ ਲਾ ਦੇ ਸੀ ਉਹ ਲਾ ਦੇ ਸੀ ਉਹਦਾ ਕੰਮ ਹੈ ਤੁਸੀਂ ਛੋੜੋ ਇਹ ਕੋਨਾ ਮਾਨ ਕਿਵੇਂ ਜਿਵੇਂ ਜਿਵੇਂ ਟੁਕੜੇ ਨਾ ਇਹ ਟੁਕੜੇ ਸੱਟੇ ਨਾ ਇਹ ਮੈਂ ਰੱਖ ਦੇ ਅਬੂ ਦੇਓ ਹਾਲ ਆ ਦੇ ਦੀ ਤਬੀਅਤ ਕੀ ਮੈਂ ਜਨਾਂ ਲਗਾ ਆਵੇ ਇਹ ਹੁਣ ਨਿਸ਼ਤਰ ਚਾ ਗਏ ਅੱਲਾ ਸੋਹਣਾ ਹੈ ਉਹ ਕੋ ਤਫੀਕਾਂ ਢੇਰ ਹੈ ਮਤਲਬ ਅੱਲਾ ਪਾਕ ਤਾਂ ਜਿਵੇਂ ਚਾਵੇ ਕਰ ਸਕਦੇ ਲੇਕਿਨ ਸੋਹਣਾ ਜੋ ਚਾਹੁੰਦਾ ਪਏ ਵੀ ਹਾਲ ਤਬੀਅਤ ਤੇ ਡਾਡੀ ਖਰਾਬ ਹੈ ਸੀਰੀਅਸ ਹੈ ਫੁੱਲ ਸੀਰੀਅਸ ਹੈ ਜੀ ਹਾਂ ਮੈਂ ਚਾਚੂ ਮਨੀਰ ਦਾਦਾ ਪੇ ਵੀ ਮਤਲਬ ਹੈ ਕਿ ਫੁੱਲ ਆਖਰੀ ਪੋਜੀਸ਼ਨ ਹੈ ਜੀ ਅੱਲਾ ਖੈਰ ਕਰੇ ਸੀ ਹਾਲਤ ਆਉਂ ਦੀ ਤਬੀਅਤ ਜ਼ਿਆਦਾ ਸੀ ਚਲੋ ਵੀਵਰ ਵੈਸੇ ਅੱਲਾ ਪਾਕ ਚਾਹਵੇ ਤਾਂ ਵੀਵਰ ਬੇਜਾਨ ਜੀ ਜਾਨ ਪਾ ਸਕਦਾ ਹੈ ਮਜ਼ੀਦ ਹਾਲਾਤ ਬੁਣੇ ਦਿਨ ਖਰਾਬ ਹਨ ਭਾਈ ਮਜ਼ੀਦ ਤੁਸਾਂ ਦੁਆ ਕਰੇ ਕਿ ਅੱਲਾ ਪਾਕ ਜੋਂਦ ਵਾਸਤੇ ਬਿਹਤਰ ਹੋ ਕਰੇ ਅੱਛਾ ਵੀਵਰ ਅਸਾਂ ਨਾ ਘਰ ਦੇ ਬਾਹਰੋਂ ਸਾਰੇ ਬੈਠੇ ਆਸੇ ਥੇ ਤੇ ਅੱਬੂ ਹੁਣੀ ਵੀ ਸਾਡੇ ਨਾਲ ਇਥੇ ਇਕੱਠੇ ਬੈਠਣ ਤੇ ਤੇ ਥਈ ਗੱਲ ਹੀ ਕਰੈਂਦੇ ਨਾ ਤੇ ਅੱਬੂ ਹੁਣੀ ਸਾਨੂੰ ਕੱਲ ਦਾ ਇੱਕ ਵਾਕਿਆ ਦੱਸਦੇ ਪਿਆ ਥੋੜਾ ਅੱਬੂ ਦੀ ਕਾਲ ਆ ਗਈ ਅੱਬੂ ਨੇ ਕਾਲ ਬਿਜ਼ੀ ਕਰ ਦਿੱਤੀ ਵਾਲੇਕੁਮ ਸਲਾਮ ਸੁਣ ਗਈ ਦੇਵੇ ਕਾਲ ਅੱਬੂ ਹੁਣੀ ਦੱਸਦੇ ਪਿਆਨ ਕਿ ਕੱਲ੍ਹ ਤਕਰੀਬਨ ਕੋਈ ਟਾਈਮ ਹੋ ਸੀ 10 ਵਜੇ ਅਤੇ 5 ਤੋਂ 6 ਮਿੰਟ ਦਾ ਨਾ ਅਤੇ ਅੱਬੂ ਹੁਣੀ ਅੰਦਰ ਵਧਿਆ ਤੇ ਘਰ ਦੇ ਵਿੱਚ ਕੋਈ ਕਾਰ ਆਈਏ ਉਹ ਕਾਰ ਆ ਕੇ ਨਾ ਇੱਥਾਂ ਖੜੀਏ ਔਰ ਉਹਦੇ ਤੋਂ 4 ਬੰਦੇ ਨਿਕਲੇ ਔਰ 4 ਬੰਦੇ ਜਿਹੜੇ ਨਾ ਚਾਦਰਾਂ ਪਾਤੀ ਵਧਿਆ ਔਰ ਉਹ ਬਾਹਰ ਹੋਈ ਮੈਂ ਥੋੜ੍ਹੀ ਦੇਰ ਬਾਹਰੋਂ ਖੜਨ 4 ਬੰਦੇ ਬਾਹਰੋਂ ਖੜਨ ਚੰਦ ਮਿੰਟ ਹੀ ਮੈਂ ਰੁਕੇ ਔਰ ਉਸ ਤੋਂ ਬਾਅਦ ਲੱਗੇ ਗਏ ਉਹ ਵਾਪਸ ਚਾਦਰਾਂ ਉਹਨਾਂ ਨੇ ਪਾਤੇ ਹਨ ਔਰ ਸਭ ਕੁਝ ਮਸ਼ਕੂਕ ਲੱਗਦੇ ਪਏ ਨਾ ਸਭ ਵਾਲਾ ਸੀਸੀਟੀਵੀ ਵੀ ਡਿੱਠੇ ਸੇ ਅੱਬੂ ਹੁਣੀ ਵੀ ਸਭ ਕੁਝ ਗੱਲ ਸਹਿੰਦੇ ਪਏ ਕਿ ਉਹ ਬੰਦੇ ਥੋੜ੍ਹੇ ਮਸ਼ਕੂਕ ਲੱਗਦੇ ਪਏ ਉਹ ਇਵੇਂ ਜੋ ਹਨ ਨਾ ਇਵੇਂ ਰੁਕ ਕੇ ਅੱਛਾ ਇਵੇਂ ਤਿੱਖੇ ਤਿੱਖੇ ਤੇ ਬਲਾ ਉੱਥੋਂ ਯਕਦਮ ਹੀ ਮੈਂ ਮੇਰੇ ਪਰੂ ਉਦਾਂ ਵੀ ਥੀ ਆ ਮੇਰੇ ਪਰੂ ਆਇਆਂ ਤੱਕ ਵੀ ਕੋਈ ਮਹਿਮਾਨ ਆਏ ਖੜੇ ਵੀ ਵੰਨਿਆ ਅਗੋ ਗੇੜ ਦਿੱਤੇ ਬਲਾ ਉਹਨਾਂ ਯਕਦਮ ਹੀ ਮੈਂ ਗੱਡੀ ਪੱਟੀ ਤੇ ਨਿਕਲੇ ਜੀ ਆ ਮਜ਼ੀਦ ਜੁਲਦੇ ਸੀਸੀਟੀਵੀ ਤੋਂ ਪਤਾ ਅਲਹਮਦੁਲਿਲਾ ਸਾਰੇ ਘਰ ਲੱਗਾ ਹੋਇਆ ਜੁਲ ਕੇ ਸਾਰਾ ਨਿਜ਼ਾਮ ਜਿਹੜਾ ਨਾ ਸੀਸੀਟੀਵੀ ਤੇ ਦਿਖਾਏ ਨੇ ਕਿ ਉਹ ਬੰਦੇ ਕਿੰਨੇ ਵਜੇ ਆਏ ਕਿੰਨੀ ਦੇਰ ਰੁਕੇ ਕਿਆ ਕਿਆ ਗੱਲ ਹੀ ਕੀਤੇ ਨੇ ਕਿਉਂਕਿ ਸਾਡੇ ਕੋਲ ਅਲਹਮਦੁਲਿਲਾ ਜਿਹੜੇ ਸੀਸੀਟੀਵੀ ਹਨ ਪਏ ਬਹੁਤ ਅੱਛੇ ਹਨ ਪਏ ਐਡਵਾਂਸ ਹਨ ਪਏ ਇਹਦੇ ਜਿਹੜੀਆਂ ਗੱਲ ਹੀ ਕਰਦੇ ਹਨ ਉਹ ਵੀ ਰਿਕਾਰਡ ਥੀਆਂ ਤਾਂ ਜੁਲ ਕੇ ਉਹ ਵੀ ਥੋੜ੍ਹਾ ਹਾਲ ਵਾਲ ਸੁਣ ਮੈਂ ਜੁਲੋ ਕਿਉਂਕਿ ਵੀਵਰ ਇਹ ਸ਼ਾਦੀ ਦਾ ਮਾਮਲਾ ਹੈ ਪਿਆ ਥੋਕ ਪਤਾ ਹੈ ਸ਼ਾਦੀ ਦਾ ਇੱਕ ਐਸਾ ਮਾਮਲਾ ਆਉਂਦਾ ਪਿਆ ਇਹਦੇ ਉੱਤੇ 100 ਬੰਦੇ ਦੇ ਸੱਜਣ ਹੁੰਦੇ ਨੇ 100 ਦੁਸ਼ਮਣ ਹੁੰਦੇ ਨੇ ਸਮਝਦਾਰ ਬੰਦੇ ਵੀ ਮੇਰੀ ਗੱਲ ਨੂੰ ਸਮਝਦੇ ਪਿਆ ਉਸ ਮੈਂ ਕਿਆ ਆਖਣਾ ਚਾਹੁੰਦਾ ਪਿਆ ਇਸ ਵਜ੍ਹਾ ਤੋਂ ਅਸਾਂ ਵੀ ਹੁਣ ਮਤਲਬ ਹੈ ਕਿ ਅਲਰਟ ਹੋਣੇ ਪਏ ਘਰ ਸਾਰੇ ਜਿੰਨੇ ਦੋਸਤ ਹੈ ਬਾਬ ਰਿਸ਼ਤੇਦਾਰ ਅਲਹਮਦੁਲਿਲਾ ਸਾਰੇ ਮੈਂ ਤੁਸਾਂ ਦੁਆ ਕੀਤੀ ਕਰੋ ਕਿ ਅੱਲਾ ਪਾਕ ਕਈ ਦੁਸ਼ਮਣ ਵੀ ਇਤਨੀ ਜ਼ਰੂਰਤ ਨਾ ਦੇਵੇ ਸਾਰੇ ਜਿਹੜੇ ਜਿਹੜੀ ਸੀਸੀਟੀਵੀ ਕੈਮਰੇ ਦੀ ਆਵਾਜ਼ ਹੁੰਦੀ ਨਾ ਵੋਇਸ ਉਹ ਸਾਡੇ ਇਸ ਨਾਲ ਟੀਵੀ ਦਾ ਜਿਹੜਾ ਨਾ ਸਪੀਕਰ ਉਹ ਇਹ ਪਿਆ ਖਰਾਬ ਉਹ ਇੱਥਾਂ ਵੋਇਸ ਹੁੰਦੀ ਤੁਹਾਨੂੰ ਨਾ ਸੁਣਵਾ ਸੰਗਸੂ ਕਿਉਂਕਿ ਇਹ ਟੀਵੀ ਕੋ ਮੈਂ ਚਾਹ ਵੈਸਾ ਔਰ ਉਹਦਾ ਬਣ ਕੇ ਸਪੀਕਰ ਸੈੱਟ ਕਰਵਾ ਸਕਦੇ ਵੱਲ ਤੁਹਾਨੂੰ ਸੁਣਿਆ ਲੇਕਿਨ ਉਹਦੀ ਵੀਡੀਓ ਹੋ ਸੀ ਮੋਬਾਈਲ ਚੱਲਦੀ ਹੈ ਹਾਂ ਮੋਬਾਈਲ ਚੱਲਦੀ ਹੈ ਲੇਕਿਨ ਇਹ ਕਹਤਾ ਮੈਂ ਸਿਰਫ ਫਿਲਹਾਲ ਵੀਡੀਓ ਦਿਖਾ ਨਾ ਤੁਸੀਂ ਵੀਡੀਓ ਦੇਖੋ ਇਹ ਕੈਮਰਾ ਖੋਲੇ ਖੜੇ ਹੈ ਤੇ ਟਾਈਮ ਚੈੱਕ ਕਰਕੇ ਨੂੰ 9:06 ਥੀਂਦੇ ਪੈਨ 19:20 ਇਹ ਸਾਈਡ ਤੋਂ ਇੱਥੋਂ ਕਾਰ ਆ ਸੀ ਇਹ ਲਾਈਟ ਪਾਉਂਦੀ ਪਈ ਵੇ ਇਹ ਚੈੱਕ ਕਰੋ ਇਹ ਗੱਡੀ ਆਈ ਹੈ ਆ ਗਏ ਇਹ ਚੈੱਕ ਕਰੋ ਦੇਖੋ ਪੁਰਾਣੀ ਗੱਡੀ ਇਹ ਪਈ ਪੁਰਾਣਾ ਮਾਡਲ ਹੈ ਪਿਆ ਇਹ ਚੈੱਕ ਕਰੋ ਮੇਰੇ ਦੂਜਾ ਕੈਮਰਾ ਵੀ ਖੋਲ ਇਹ ਵਾਲਾ ਖੋਲ ਗੇਟ ਵਾਲਾ ਇਹ ਵਾਲਾ ਕੈਮਰਾ ਮਤਲਬ ਦੁਹਾਇਆਂ ਦਾ ਸੀਨ ਨਜ਼ਰ ਆਵੇ ਇਕੱਠੇ ਕਿਉਂਕਿ ਇੱਥਾਂ ਗੱਡੀ ਹਾਫ ਨਜ਼ਰ ਆਉਂਦੀ ਪਈ ਬਾਕੀ ਸੀਨ ਇਹਨਾਂ ਨਾਲ ਬਈ ਬੈਕ ਕੈਮਰੇ ਦੇ ਵਿੱਚ ਆਸੀ ਮੇਰੇ ਤੋਂ ਮਾਊਸ ਤੋਂ ਜਿਹੜਾ ਨਾ ਕੰਟਰੋਲ ਕਰਾਉਂਦਾ ਬੈਠਾ ਇਹ ਵੀ ਔਰ ਹੁਣ ਨਾ ਅਸਾਂ ਦੋ ਕੈਮਰੇ ਚਲਾ ਛੋੜੇ ਸੇ ਇੱਕ ਇਹ ਪਿਆ ਬੈਠਕ ਦੇ ਸਾਹਮਣੇ ਵਾਲਾ ਦੂਜਾ ਹੈ ਪਿਆ ਗੇਟ ਦੇ ਸਾਹਮਣੇ ਵਾਲਾ ਇਹ ਚੱਕਰ ਹੈ ਇਹ ਸਾਹਮਣੇ ਗੱਡੀ ਆਉਂਦੀ ਪਈ ਵੀ ਇਹ ਚੈੱਕ ਕਰੋ ਇਹ ਗੱਡੀ ਸਭ ਮਸ਼ਕੂਕ ਗੱਡੀ ਲੱਗਦੀ ਪਈ ਇਹ ਆ ਕੇ ਇੱਥੇ ਬ੍ਰੇਕ ਲੈ ਸੀ ਇਸ ਜਗ੍ਹਾ ਦੇ ਉੱਤੇ ਇਹ ਦੇਖੋ ਇਹ ਕੈਮਰਾ 'ਚ ਦਿਖਾਏ ਇਹ ਸਾਹਮਣੇ ਇੱਥੇ ਵਿਆਹ ਰੁਕ ਹੋਇਆ ਸੀ ਇੱਕ ਇੱਕ ਕੈਮਰਾ ਚਲਾ ਦੁਹਾਇਆਂ ਦਾ ਰਿਜ਼ਲਟ ਸਹੀ ਨਹੀਂ ਆਉਂਦਾ ਪਿਆ ਜ਼ਰਾ ਛੋਟਾ ਹੈ ਪਿਆ ਡੱਬਾ ਅਲੱਗ ਅਲੱਗ ਚਲਾ ਦੇਣਾ ਵਾਜ਼ਿਆ ਨਜ਼ਰ ਆਵੇ ਸਾਕੋ ਇਹ ਦਿਖਾਏ ਵੀਵਰ ਇਹ ਵਾਲਾ ਸਰ ਦੁਬਾਰਾ ਰਿਪੀਟ ਕੀਤੇ ਸੀ ਸੀਨ ਕੋ ਗੱਡੀ ਆਉਂਦੀ ਪਈ ਇਹ ਸਾਹਮਣੇ ਲਾਈਟ ਪਾਉਂਦੀ ਪਈ ਇਹਦੇ ਤੇ ਪਿਓ ਇਹ ਆ ਕੇ ਗੱਡੀ ਰੁਕ ਗਈ ਵੇ ਇਹਦੇ ਪਿਓ ਇੱਥੇ ਵਾਲੇ ਗੱਡੀ ਕਿਤੇ ਲਾਈਟਾਂ ਬੰਦ ਕਰੇ ਸਨ ਅਸਲ ਤੇ ਸਾਡੀ ਜਿਹੜੀ LED ਹੈ ਨਾ ਇਹਦਾ ਜ਼ਰਾ ਇਤਨਾ ਰਿਜ਼ਲਟ ਅੱਛਾ ਕੋਈ ਨਹੀਂ ਉਵੇਂ ਤਾਂ ਸਾਡੇ ਕੋਲ ਫੁੱਲ HD ਡਾਟਾ ਆਏ ਪਿਆ ਲੇਕਿਨ ਇਹ ਸਾਡੀ ਜਿਹੜੀ LED ਇਹ ਥੋੜ੍ਹੀ ਹਲਕੀ ਹੈ ਪਈ ਤਾਂ ਇਹਦਾ ਰਿਜ਼ਲਟ ਜਿਹੜਾ ਨਾ ਥੋੜ੍ਹਾ ਖਰਾਬ ਹੈ ਤਾਂ ਸਾਡੀ LED ਜਿਹੜੀ ਬਣ ਕੇ ਆਵੇ ਸੀ ਨਾ ਜਿਹੜੀ ਖਰਾਬ ਥੀ ਗਈ ਤਾਂ ਉਹਦੇ 'ਚ ਬਿਲਕੁਲ ਵਾਜ਼ਾ ਨਜ਼ਰ ਆ ਸਨ ਚੀਜ਼ਾਂ ਇਹ ਦੇਖੋ ਇਹ ਬੰਦੇ ਨਿਕਲਦੇ ਪੈਣ ਦੇਖੋ ਇਹ ਸਾਹਮਣੇ ਬੰਦੇ ਨਿਕਲੇ ਜ਼ੂਮ ਕਰੇ ਕੋ ਇਹ ਦੇਖੋ ਇਹ ਸਾਹਮਣੇ ਬੰਦੇ ਨਿਕਲੇ ਖੜਨ ਚਾਦਰਾਂ ਪਾਤੀ ਬਦਲ ਮਤਲਬ ਇਸ ਟਾਈਮ ਚਾਦਰਾਂ ਦਾ ਕੋਈ ਮਤਲਬ ਹੈ ਕਿ ਉਹ ਬਣਦਾ ਨਹੀਂ ਕਿਉਂਕਿ ਅੱਜ ਕੱਲ੍ਹ ਇਤਨੀ ਜ਼ਿਆਦਾ ਸਰਦੀ ਕੋਈ ਨਹੀਂ ਕਿ ਕਾਰ ਦੇ ਵਿੱਚ ਵੀ ਬੰਦਾ ਚਾਦਰਾਂ ਪਾ ਕੇ ਪਾਵੇ ਹਾਂ ਕਾਰ ਦੇ ਵਿੱਚ ਵੈਸੇ ਵੀ ਹੀਟਰ ਹੁੰਦੇ ਅਗਰ ਨਾ ਵੀ ਪਾਵੇ ਤਾਂ ਮਤਲਬ ਕਾਰ ਦੇ ਵਿੱਚ ਇਤਨੀ ਅੱਜ ਕੱਲ੍ਹ ਸਰਦੀ ਕੋਈ ਨਹੀਂ
इतनी सर्दी कोई नहीं कि बंदा चादर पा के आवे काबिल बर्दाश्त सर्दी है बल इन्हें ना कोई हारन देता है यो होता है भाई चलो आंदन मिलन आंदन को हारन देंदन को सडे आंदन हां को मेहमान होदे वो आए रुकन ए काफी देर था खड़े रासन ना मतलब 3 टू 4 मिनट ठीक है उस तो बाद गड्डी अगा करे सनी था उस तो बाद बैक ने सन और सीधे लगे वेसन तो मतलब इस चीज साकू जड़ी ना ये चीज साकू जरा मशकूक लगी है इस वजह तो थनल शेयर करे दे पे और इन्हें क्या साकू हल करना चाहिए ओ भी जरा साकू कमेंट च राय दे बारे ए चेक करो ए वाला वाला गड्डी दे विच बैठन सारे नंबर में असल एलईडी दा मसला इंदा आवाज नजर नहीं आंदा ना भाई एलईडी चेंज करे मालूम दे नंबर नजर आवे सी एलईडी साडी थोड़ी खराब है ना इंदा इतना ज्यादा रिजल्ट अच्छा नहीं आंदा पिया डिठे मोड़ी ने ते वापस लगे वेसन एकदम उन्हें तो लाइटा बंद नहीं पे गड्डी चेक करो तो लाइटा बंद करके हालांकि मशकूक गड्डी लाइटा बंद करके नहीं वेंदी पिया कैमरा खोल जांदे चो दूर तू नजर आंदे ए चेक करो ए हुन भी आ कैमरा चलदा पे गड्डी था बैक करे दे पेन ए चेक करो ए गेट ते पहुंच गई मेरी जूम करें थोड़ा जा ए ए ए वदी वे गड्डी लाइट से आने की इने लाइट है ना इथा आन कोनी की तो चेक करो मशकूक लगी ਤਾਂ ਇਹਦਾ ਮਤਲਬ ਇੱਕ ਤੁਸੀਂ ਕਿਆ ਸੋਚਦੇ ਹੋ ਆਪਣੀ رائے ਸਾਕੋ ਕਮੈਂਟ ਚ ਦਿਵਾਏ ਕਿਉਂਕਿ ਇਸ ਗੱਡੀ ਦੇ ਜਿਤਨੇ ਮਤਲਬ ਹਾਲਾਂਕਿ ਸਾਡੀ ਨਾਲ ਕੋਈ ਮੁਲਾਕਾਤ ਨਹੀਂ ਥੀ ਕੋਈ ਨੇ ਸਿਰਫ ਇਹਨਾਂ ਦਾ ਘਰ ਦੇ ਅੱਗੇ ਰੁਕਣਾ ਔਰ ਚਾਦਰਾ ਬਾਗ ਨਿਕਲਣਾ ਚੰਦ ਮਿੰਟ ਰੁਕਣਾ ਬਾਹਰ ਉਸ ਤੋਂ ਬਾਅਦ ਵਾਲਾ ਗੱਡੀ ਕੱਢਣਾ ਔਰ ਲਗਾ ਵੈਣਾ ਅਸਾਂ ਇਹ ਚੀਜ਼ ਗੱਡੀ ਦੀ ਇਹ ਹਰਕਤ ਦੇਖ ਕੇ ਤੇ ਸਾਰੀ ਤਵੱਜੋ ਜਿਹੜੇ ਨੇ ਗੱਡੀ ਦੇ ਕੋਲ ਗਈ ਹੈ ਅਸਾਂ ਇਹਨਾਂ ਤੋਂ ਕੋਈ ਮੁਤਮਨ ਨਹੀਂ ਸਰੀਏ ਜੀ ਹਾਂ ਇਹ ਅੱਛੀ ਸ਼ਾਇ ਨਹੀਂ ਅਸਾਂ ਇੱਕ ਨਹੀਂ ਦੇ ਵਿੱਚ ਬੰਦੇ ਕੋ ਵੈਸੇ ਹੀ ਅਲਰਟ ਆਏ ਜੀ ਹਾਂ ਜੀ ਹਾਂ ਅੱਗਾਂ ਵਾਸਤੇ ਸਾਰੇ ਅਲਰਟ ਠੀਕ ਕਰਾਉਣਾ ਜੀ ਹਾਂ ਜੀ ਇਨਸ਼ਾਅੱਲਾ ਕਿਉਂਕਿ ਸ਼ਾਦੀ ਦਾ ਮਾਮਲਾ ਆਇਆ ਪਿਆ ਵੈਸੇ ਵੀ ਅਲਹਮਦੁਲਿਲਾ ਅੱਲਾਹ ਪਾਕ ਸਾਰਿਆਂ ਨੂੰ ਹਿਫਜ਼ ਅਮਾਨ ਵਿੱਚ ਰੱਖੇ ਲੇਕਿਨ ਸ਼ਾਦੀ ਦੇ ਮਾਮਲੇ ਦੇ ਉੱਤੇ ਵੈਸੇ ਵੀ ਇਹ ਚੀਜ਼ਾਂ ਜਿਹੜੇ ਨਾ ਜ਼ਿਆਦਾ ਅਲਰਟ ਹੋਣਾ ਚਾਹੀਦੇ ਹਨ ਕਿਉਂਕਿ ਸਾਡੀ ਇਸ ਗੱਡੀ ਨੇ ਕਾਫੀ ਤਵੱਜੋ ਕੀਤੀ ਕਿ ਯਾਰੇ ਕਿਉਂ ਆਈ ਇਹ ਰੁਕੀਏ ਔਰ ਵਾਪਸ ਲੱਗੀ ਗਈ ਹੈ ਸਪੀਡ ਲੈਟ ਆਨ ਕਰਕੇ ਵਾਪਸੀ ਕੀਤੀ ਨਹੀਂ ਇੱਥਾਂ ਹਾਂ ਜੀ ਮਤਲਬ ਹੈ ਕਿ ਇਥੋਂ ਗਏ ਨਾ ਹਾਲਾਂਕਿ ਇਥੋਂ ਗੱਡੀ ਮੋੜੀ ਨਹੀਂ ਥਾ ਲੈਟ ਆਨ ਨਹੀਂ ਕੀਤੀ ਨਾ ਮਤਲਬ ਹੈ ਕਿ ਇਥੋਂ ਨੇ ਟੋਰੀਏ ਜਲੇ ਉਹ ਉਸ ਜਗ੍ਹਾ ਤੇ ਪਹੁੰਚਣ ਨਾ ਉਸ ਟਾਈਮ ਉਹਨਾਂ ਨੇ ਵਨ ਕੇ ਲਾਈਟ ਆਨ ਕੀਤੀ ਮਤਲਬ ਜਸਟ ਉਹਨਾਂ ਦੀ ਗੱਡੀ ਸਿੱਧੀ ਥੀ ਕਿ ਟੁਰ ਪਈ ਹੈ ਅਗਲੀ ਗੱਲ ਗਰਮੀ ਹੈ ਬਿਲਕੁਲ ਕਾਰਾਂ ਦਾ ਕੀ ਮਕਸਦ ਆ ਇਹ ਚੀਜ਼ਾਂ ਹਾਂਜੀ ਹਾਂਜੀ ਹਾਂ ਗਰਮੀ ਅੱਜ ਕੱਲ ਤਾਂ ਮਤਲਬ ਹੈ ਕਿ ਦੇਖੋ ਹੁਣ ਅਸਾਂ ਤਾਂ ਵੀਰ ਅਜਣ ਤੋਂ ਹੀ ਜਨਨ ਦੇ ਮਤਲਬ ਹੈ ਕਿ ਹੁਣ ਸਰਦੀਆਂ ਸਟਾਰਟ ਥੀਆਂ ਪੈਣ ਅਸਾਂ ਅਜਣ ਤੋਂ ਹੀ ਕੋਈ ਕੱਪੜਾ ਨਹੀਂ ਪਾਤਾ ਠੀਕ ਹੋ ਗਿਆ ਉਹ ਕਾਰਾਂ ਨੂੰ ਤਾਂ ਸਮਝੇ ਨਹੀਂ ਆ ਨਾ ਵੀ ਇਹਦੇ ਅੰਦਰ ਕੀ ਹੈ ਕੀ ਨਹੀਂ ਇਹਦੇ ਵਿੱਚ ਤਾਂ ਸੌਣ ਬਾਲ ਨਹੀਂ ਸੱਚੀਆਂ ਦਾ ਅਜਣ ਜੀ ਹਾਂਜੀ ਬਸ ਉਹ ਮਤਲਬ ਹੈ ਨਾ ਕਿ ਸਾਕੋ ਇਸ ਚੀਜ਼ ਦਾ ਕਾਫੀ ਸ਼ੱਕ ਹੈ ਪਿਆ ਕਾਫੀ ਮਤਲਬ ਇਹਦੇ ਉੱਤੇ ਅਸਾਂ ਤਵੱਜੋ ਨਾਲ ਇਸ ਚੀਜ਼ ਉੱਤੇ ਨਜ਼ਰ ਰੱਖੀ ਹੋਈ ਹੈ ਤੁਸੀਂ ਵੀਰ ਸਾਰੇ ਫੈਮਿਲੀ ਮੈਂਬਰ ਵੈਸੇ ਤੁਹਾਡੇ ਨਾਲ ਸ਼ੇਅਰ ਕਰਦੇ ਪਿਆ ਆਪਣੇ ਆਪ ਕੋ ਵੀ ਤੁਸੀਂ ਸੇਫ ਰੱਖਿਆ ਕਰੋ ਅੱਛਾ ਮੇਰਾ ਹੁਣ ਤੁਸੀਂ ਵੀਰਾਂ 'ਚ ਵੀ ਇਹ ਮਸ਼ਵਰਾ ਹੈ ਪਿਆ ਕਿ ਮਤਲਬ ਤੁਸੀਂ ਹਾਲਾਤ ਸਾਡੇ ਪਾਕਿਸਤਾਨ 'ਚ ਅੱਜ ਕੱਲ੍ਹ ਦੇ ਵੀ ਆਏ ਰੋਜ਼ ਕੋਈ ਨਾ ਕੋਈ ਮਸਲਾ ਕੋਈ ਨਾ ਕੋਈ ਮਤਲਬ ਵਾਰਦਾਤ ਜਾਂ ਇਸ ਟਾਈਪ ਦੀ ਕੋਈ ਨਾ ਕੋਈ ਇਸ਼ੂ ਥੀ ਵੈਂਦਾ ਹੈ ਠੀਕ ਹੈ ਤਾਂ ਮੇਰੇ ਵੀਰਾਂ 'ਚ ਕਹੀਂ ਦੀ ਵੀ ਅਗਰ ਤੁਹਾਡੇ ਇਹਦੀ ਸ਼ਾਦੀ ਹੈ ਪਈ ਤਾਂ ਤੁਹਾਕੋ ਮੇਰਾ ਮਸ਼ਵਰਾ ਹੈ ਪਿਆ ਐਜ਼ ਅ ਬ੍ਰਦਰ ਕੋਈ ਕੀਮਤੀ ਚੀਜ਼ਾਂ ਜਿਹੜੀਆਂ ਜਿਵੇਂ ਹੋਣ ਸ਼ਾਦੀ ਦੇ ਉੱਤੇ ਅਕਸਰ ਜ਼ੇਵਰਾਤ ਹੁੰਦੇ ਹਨ ਜਾਂ ਪੈਸੇ ਹੁੰਦੇ ਹਨ ਲੋਕ ਆਪਣੀ ਸ਼ਾਦੀ ਵਾਸਤੇ ਇਕੱਠੇ ਕੀਤੀ ਪਰ ਉਹਨਾਂ ਨੂੰ ਘਰਾਂ ਦੇ ਵਿੱਚ ਨਾ ਰੱਖੋ ਠੀਕ ਹੈ ਉਹ ਆਪਣੀ ਕਹੀਂ ਸੇਫ ਜਗ੍ਹਾ ਤੇ ਘਰ ਸਪੈਸ਼ਲ ਇੱਕ ਮਤਲਬ ਇੱਕ ਐਸਾ ਮਾਮਲਾ ਹੋਵੇ ਨਾ ਲੋਕਾਂ ਦਾ ਫੋਕਸ ਸਿੱਧਾ ਘਰ ਤੇ ਵੈਂਦਾ ਕਿ ਅਗਰ ਤੁਸੀਂ ਜ਼ੇਵਰ ਘਰ ਦੇ ਵਿੱਚ ਰੱਖੇ ਹੋ ਸਨ ਜਾਂ ਕੋਈ ਕੈਸ਼ ਘਰ ਦੇ ਵਿੱਚ ਰੱਖਾ ਹੋਇਆ ਸੋ ਤੁਹਾਕਸਨ ਹੋ ਸਿੱਧਾ ਘਰ ਮਤਲਬ ਇਹ ਚੀਜ਼ਾਂ ਰੱਖਦਾ ਧਾਰ ਬੰਦਾ ਘਰ ਹੈ ਲੇਕਿਨ ਇਹਦਾ ਮੇਰਾ ਸਭ ਤੋਂ ਮਤਲਬ ਮੇਨ ਮਸ਼ਵਰਾ ਤੁਹਾਕੋ ਇਹ ਹੈ ਕਿ ਘਰ ਨਾ ਰੱਖੋ ਠੀਕ ਹੈ ਉਹਦਾ ਕੋਈ ਬੀਆ ਤੁਸੀਂ ਆਪਣਾ ਉਹਦਾ ਕੋਈ ਹੱਲ ਗੋਲ ਗਿਨੋ ਕਈ ਬਈ ਜਗ੍ਹਾ ਤੇ ਰੱਖੋ ਜਾਂ ਜੋ ਵੀ ਕਰੋ ਤੁਹਾਡਾ ਇਤਨੇ ਬਾਲ ਤੁਸੀਂ ਵੀ ਕੋਈ ਨਹੀਂ ਵੇ ਮੈਂ ਐਜ਼ ਅ ਬ੍ਰਦਰ ਤੁਹਾਕੋ ਮਸ਼ਵਰਾ ਦਿੰਦਾ ਪਿਆ ਕਿਉਂਕਿ ਇਹ ਚੀਜ਼ਾਂ ਅੱਛੀਆਂ ਨੇ ਪਈਆਂ ਆਪਣੇ ਆਪ ਕੋ ਅਲਰਟ ਰੱਖੋ ਸਿਕਿਉਰਿਟੀ ਆਪਣੀ ਵਧਾਓ ਆਪਣੇ ਆਪ ਦੀ ਹਿਫਾਜ਼ਤ ਖੁਦ ਕਰੂੰ ਇਹ ਚੀਜ਼ ਦਾ ਅਸਾਂ ਆਪਣਾ ਸਭ ਬੰਦੇ ਅਲਰਟ ਠੀਕ ਕਰਾਂਗੇ ਅਸਾਂ ਆਪਣੇ ਇਹਦੇ ਵਿੱਚ ਰਹੂੰ ਹਰ ਗਾੜੀ ਦੇ ਉੱਤੇ ਸਾਡੀ ਹਰ ਵਿੰਦੂ ਤੇ ਨਿਗਾਹ ਹੋਵੇ ਹਾਂ ਹਰ ਬੰਦੇ ਦੇ ਉੱਤੇ ਅੱਜ ਕੱਲ ਨਿਗਾਹ ਹੋਵੇ ਮਤਲਬ ਘਰ ਦੇ ਅੱਜ ਕੱਲ ਇਰਦ ਗਿਰਦ ਕੋਈ ਵੀ ਨਜ਼ਰ ਆਵੇ ਤਾਂ ਸਾਡੀ ਅੱਗੇ ਵੀ ਨਿਗਾਹ ਹੁੰਦੀ ਲੇਕਿਨ ਹੁਣ ਮਜ਼ੀਦ ਇਸ ਤੋਂ ਬਾਅਦ ਮਤਲਬ ਇੱਕ ਸਾਡੀ ਨਿਗਾਹ ਹੋ ਸੀ ਇਨਸ਼ਾਅੱਲਾ ਤੁਸੀਂ ਦੁਆਵਾਂ ਕਰਾਓ ਇਹਦੇ ਮਤਲਬ ਤੁਸੀਂ ਕਿਆ ਸੋਚਦੇ ਵੇ ਵਿਊਵਰਸ ਆਪਣੀ رائے ਸਾਕੋ ਕਮੈਂਟ ਚ ਦਿਵਾਏ ਇਹਦੇ ਮਤਲਬ ਅਸਾਂ ਥਾਣੇ ਦੇ ਵਿੱਚ ਮੇਰੇ ਖਿਆਲ ਵਿੱਚ ਮੈਂ ਸੋਚਦਾ ਪਿਆ ਕਿ ਵਨ ਕੇ ਰਿਪੋਰਟ ਵੀ ਦਰਜ ਕਰਵਾ ਦੇਵਾਂ ਇੱਕ ਦਰਖਾਸਤ ਦੇ ਦੇਵਾਂ ਕਿਉਂਕਿ ਇਹ ਚੀਜ਼ਾਂ ਫਿਊਚਰ ਵਿੱਚ ਕਾਫੀ ਕੰਮ ਆ ਸਕਦੀਆਂ ਠੀਕ ਹੈ ਅੱਲਾਹ ਪਾਕ ਸਾਰਿਆਂ ਨੂੰ ਖੁਸ਼ ਜ਼ਮਾਨੇ ਚ ਰੱਖੇ ਅੱਲਾਹ ਪਾਕ ਸਾਰਿਆਂ ਨੂੰ ਇੰਝੇ ਮਾਮਲਾਤ ਐਸੇ ਮੁਸੀਬਤਾਂ ਤੋਂ ਦੂਰ ਰੱਖੇ ਮੇਰੇ ਦੁਆਵਾਂ ਇਹਨਾਂ ਤੁਸੀਂ ਵੀ ਮੇਰੇ ਵਾਸਤੇ ਦੁਆਵਾਂ ਕਰੇ ਸੋ ਔਰ ਇੱਥੇ ਹੀ ਕਰਨਾ ਸਾਜ ਦੇ ਵਲੋਗ ਦਾ ਐਂਡ ਤੁਸੀਂ ਤੋਂ ਖਰਾ ਦੇ ਵਲੋਗ ਅੱਛਾ ਲੱਗੋ ਸੀ ਅਗਰ ਅੱਛਾ ਲੱਗੇ ਸਾਰੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੇ ਸੋ ਤੁਹਾਡਾ ਮਿਸ ਇਨਸ਼ਾਅੱਲਾ ਨਵੇਂ ਵੀਡੀਓ ਨਾਲ ਤਦ ਤੱਕ ਲਈ ਅੱਲਾਹ ਹਾਫਿਜ਼ ਬਾਏ।